ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ ਕਿਹੜਾ ਡੇਅਰੀ ਫਾਰਮ ਹੈ ਜੀ ਇਹ? ਮੇਰਾ ਭੁਲਿੰਦਰ ਡੇਅਰੀ ਫਾਰਮ ਹੈ ਜੀ, ਪਿੰਡ ਚਟਾਨ ਦਾ ਜੀ। ਠੀਕ ਹੈ ਜੀ। ਹਾਂਜੀ, ਆਪਾਂ ਨੇ ਅੱਜ ਪੈਰਾਂ ਦਾ ਕੰਮ ਕਰਵਾਇਆ ਜੀ, ਬਹੁਤ ਵਧੀਆ ਲੱਗਾ ਜੀ। ਅੱਜ ਬਹੁਤ ਵਧੀਆ ਹੋਏ ਸਾਰੇ ਪਸ਼ੂ ਐਨ ਬਹੁਤ ਵਧੀਆ ਠੀਕ ਹੋ ਗਏ ਜੀ। ਕੋਈ ਘਾਟ ਵੱਧ ਜੀ? ਕੋਈ ਘਾਟ ਵੱਧ ਨਹੀਂ ਜੀ, ਬਹੁਤ ਵਧੀਆ ਹੋਏ ਜੀ ਸਾਰੇ ਪਸ਼ੂ। ਕੋਈ ਜਿਹੜਾ ਟ੍ਰੀਟਮੈਂਟ ਜਿਵੇਂ ਪ੍ਰੋਬਲਮ ਵਾਲੇ ਨੇ, ਮੈਂ ਉਹਦੀ ਪ੍ਰੋਬਲਮ ਦੇ ਵਿੱਚ ਆਪਾਂ ਪੈਰ ਦੇ ਵਿੱਚ ਦੱਸਿਆ ਵੀ ਜਿਹੜੇ ਪੈਰ 'ਚ ਪ੍ਰੋਬਲਮ ਦੱਸੀ ਸੀ ਖੜੇ ਜਾਨਵਰ ਦੀ, ਉਹ ਨਿਕਲਿਆ ਕਿ ਨਹੀਂ? ਹਾਂਜੀ ਹਾਂਜੀ, ਉਹ ਨਿਕਲੀ ਹੈ ਜੀ, ਜੋ ਤੁਸੀਂ ਦੱਸਿਆ ਤਾਂ ਜੀ ਆਹ ਪ੍ਰੋਬਲਮ ਉਹ ਆਈ ਹੈ ਜੀ ਪਸ਼ੂਆਂ ਦੇ ਵਿੱਚ। ਠੀਕ ਹੈ ਜੀ। ਤੇ ਅਗਲੀ ਵਾਰੀ ਐਨ ਸਹੀ ਹੋ ਜਾਣਗੇ ਜੀ ਉਹ। ਹਾਂ, ਕੋਈ ਆਪਣੇ ਟ੍ਰੀਟਮੈਂਟ ਵਗੈਰਾ, ਕੋਈ ਅਲਸਰ, ਹੀਲ ਅਲਸਰ, ਵੈਟਲੈਨ, ਕੋਈ ਵੀ ਸਹੂਲਤੀ ਸਾਰੀ ਰਿਕਵਰ ਹੋ ਜਾਣੀ। ਸਾਰੀ ਰਿਕਵਰ ਹੋ ਜੂਗੀ। ਹਾਂਜੀ ਹਾਂਜੀ। ਬਾਕੀ ਜਿਵੇਂ ਕੋਈ ਆਪਣੇ ਬਲੌਕ ਲੱਗੇ ਆ 2 ਗਾਈਆਂ ਦੇ, ਉਹਦੇ ਆਪਣਾ ਫੁਰ ਖਤਮ ਹੀ ਸੀ। ਹਾਂਜੀ, ਉਹ ਜਮੀ ਖਰਾਬ ਸੀ ਜੀ। ਉਹ ਰੀੜ ਦੀ ਹੱਡੀ ਵੀ ਦੇਖੀ ਆਪਾਂ ਬਿਲਕੁਲ ਰਿੰਗਾਂ ਦੇ ਵਿੱਚ, ਉਹ 8-9 ਨੰਬਰ ਦੇ ਵਿੱਚ ਚਲੇਗੀ। ਹਾਂਜੀ, ਕਿਉਂਕਿ ਆਪਣੇ 1 ਨੰਬਰ ਤੋਂ ਸਟਾਰਟ ਹੋਈ ਸੀ, 8-9 ਨੰਬਰ ਦੇ ਵਿੱਚ ਚਲੇ ਗਈ। ਚਲੇ ਗਈ ਜੀ। ਤੇ ਚਲੋ ਕੋਈ ਗੱਲ ਨਹੀਂ, ਬਸ ਆਪਾਂ ਸੇਮ ਨੂੰ ਤੁਹਾਨੂੰ ਕੰਟੀਨਿਊ ਕਰਦੇ ਰਹਾਂਗੇ। ਕੋਈ ਇਦਾਂ ਦੀ ਮੁਸੀਬਤ ਨਹੀਂ ਆਊਗੀ ਜੀ। ਜਿਹੜੀਆਂ ਗਾਈਆਂ ਆਪਣੇ ਦੁੱਧ ਤੇ ਨੇ, ਘੱਟੋ ਘੱਟ ਆਪਾਂ ਦੁੱਧ ਤੋਂ 10 ਲੀਟਰ ਦੇ ਵਿੱਚ ਫਰਕ ਪੈ ਜੂਗਾ। ਹਾਂਜੀ, ਪੈ ਇਹ ਹਿਸਾਬ ਨਾਲ ਪ੍ਰੋਬਲਮ ਆਈ ਹੈ। ਹਾਂਜੀ, ਠੀਕ ਹੈ ਜੀ, ਧੰਨਵਾਦ।